Hello and welcome to another episode of My Malaysian Mom. And ਅੱਜ ਅਸੀਂ ਇਹ ਐਪੀਸੋਡ ਕਰਨ ਲੱਗੇ ਹਾਂ ਪੰਜਾਬੀ ਦੇ ਵਿੱਚ, right? So mom, ਅੱਜ ਅਸੀਂ ਕੀ ਬਣਾ ਰਹੇ ਹਾਂ? ਹਾਂਜੀ, ਪਹਿਲਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾ ਰਹੇ ਹਾਂ ਫਰਾਈਡ ਰਾਈਸ Okay. ਮਲੇਸ਼ੀਅਨ ਸਟਾਈਲ ਐਂਡ ਉਹਦੇ ਵਾਸਤੇ ਸਾਨੂੰ ਚਾਹੀਦਾ ਆ ਪਿਆਜ਼, ਅਦਰਕ ਦਾ ਟੁਕੜਾ, ਲਸਣ 3-4 ਗਲੀਆਂ ਤੇ ਲਾਲ ਮਿਰਚ ਸੁੱਕੀ। ਇਹਨਾਂ ਨੂੰ ਔਰ ਇੱਥੇ ਹੈਗਾ ਨਾਰੀਅਲ, ਸੁੱਕਾ ਨਾਰੀਅਲ। ਇਹਨਾਂ ਨੂੰ ਅਸੀਂ ਤਿੰਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਰਗੜ ਕੇ ਪੇਸਟ ਬਣਾ ਲਿਆ ਹੈਗਾ ਇਸ ਤਰ੍ਹਾਂ। ਠੀਕ ਹੈ, Paste. ਹਾਂਜੀ। And okay, mom, just want to ask you, ਇਹ ਜਿਹੜੇ ਗੰਡੇ ਆ, ਹਾਂਜੀ, ਇਹ ਕਿੰਨੇ ਗੰਡੇ ਯੂਜ਼ ਕੀਤੇ ਤੁਸੀਂ? ਇੱਕ ਗੰਡਾ ਛੋਟਾ ਚਿੱਟਾ। ਇੱਕ ਗੰਡਾ ਚਿੱਟਾ ਯੂਜ਼ ਹਾਂਜੀ, ਕੀਤਾ। ਹਾਂਜੀ। Okay. And then you were saying ਕਿ ਇਹ ਹੈਗਾ ਅਦਰਕ ਹਾਂਜੀ, ਅਦਰਕ and ਲਸਣ 4 ਗੰਢੀਆਂ, 4-5 ਗੰਢੀਆਂ। Okay. And then we have dry chilies. ਲਾਲ ਚਿਲੀ। Dry chilies. Okay. And then ਇਹ ਹੈਗਾ ਨਾਰੀਅਲ, ਸੁੱਕਾ ਨਾਰੀਅਲ ਆ ਤੇ ਜਿਹਨੂੰ ਆਪਾਂ ਇਹ ਕੀ ਸੁੱਕਾ ਕਰਦੇ ਆ, ਡੈਸੀਕੇਟਡ ਜਿਹਨੂੰ ਬਿੱਲੀ ਕੱਚ ਕਰਦੇ ਜਿੰਨਾ ਕਹਿੰਦੇ ਨਹੀਂ ਆ। ਜੀ, ਇਹ ਡੈਸੀਕੇਟਡ ਕੋਕੋਨਟ ਆ, Okay. ਸੁੱਕਾ ਨਾਰੀਅਲ ਆ। ਇਹਨੂੰ ਅਸੀਂ ਥੋੜਾ ਜਿਹਾ ਰੋਸਟ ਕੀਤਾ, ਫਿਰ ਇਹਦੇ ਵਿੱਚ ਪਾ ਕੇ ਅਸੀਂ ਇਹਨਾਂ ਨੂੰ ਪੇਸਟ ਬਣਾ ਲਿਆ ਆ। Okay. ਠੀਕ ਹੈ, ਇਹਦੇ ਨਾਲ ਫਿਰ ਥੋੜੀ ਜਿਹੀ ਖੁਸ਼ਬੂ ਸੋਹਣੀ ਆਉਂਦੀ ਆ। Right. Okay. ਹੁਣ And what we have over here? ਅੱਛਾ, ਹੁਣ ਇੱਥੇ ਹੈਗਾ ਹੈ ਸਾਡੇ ਕੋਲ ਸੋਇਆ ਸੌਸ, Okay. ਕਾਲੀ ਮਿਰਚ, Okay. ਨਮਕ, ਖੰਡ, ਬਟਰ ਤੇ ਤੇਲ। Okay. ਕਿ ਇਹਦੇ ਹੈਗੇ ਸਾਡੇ ਕੋਲ ਮਿਕਸਡ ਵੈਜੀਟੇਬਲਸ। So we got mixed vegetables. ਇਹਦੇ ਚ ਹੈਗੇ ਆ I think ਇਹ frozen ਵਾਲੇ ਮਿਲ ਜਾਂਦੇ ਨਾ, so frozen ਆਪਾਂ use ਕਰ ਸਕਦੇ। ਇਹਦੇ ਚ ਹੈਗੀ ਆ ਗਾਜਰਾਂ, ਮਟਰ and ਛੱਲੀਆਂ। ਹਾਂਜੀ, Right? ਜੀ। Okay. So what are you waiting for? ਐਂਡ ਸਾਨੂੰ ਜਿਹੜੇ ਚਾਵਲ ਜਿਹੜੇ ਆ ਨਾ, ਇਹ ਰਾਤ ਵਾਲੇ ਹੋਣੇ ਚਾਹੀਦੇ ਆ। ਇਹਦੇ 'ਚ ਤੁਸੀਂ ਉੱਦਾਂ ਵੀ ਫਰੈਸ਼ ਵੀ ਯੂਜ਼ ਕਰ ਸਕਦੇ ਆ, ਪਰ ਜਿਹੜੇ ਰਾਤ ਵਾਲੇ ਚਾਵਲ ਇਹ ਥੋੜ੍ਹੇ ਜਿਹੇ ਟੇਸਟੀ ਬਣਦੇ ਆ ਤੇ ਨਾਲ ਸਟਿੱਕੀ ਨਹੀਂ ਬਣਦੇ ਹੈਗੇ। Okay. Any particular ਕੋਈ like rice ਦੀ like ਜੇ ਆਪਾਂ use ਕਰਨਾ ਹੋਵੇ ਕਿ does it have to be, because I know in Hong Kong ਜਿੱਦਾਂ ਆਪਾਂ use ਕਰਦੇ ਆ I think Thailand ਦੇ ਰਾਈਸ ਹੁੰਦੇ ਆ, ਕਈ ਇੰਡੀਆ ਦੇ ਰਾਈਸ ਹੁੰਦੇ ਆ। ਬਾਸਮਤੀ ਚੌਲ ਜਾਂ ਥਾਈ ਰਾਈਸ ਵਟਐਵਰ ਜਿਹੜੇ ਵੀ ਆ ਤੁਸੀਂ ਯੂਜ਼ ਕਰ ਸਕਦੇ ਆ, ਪਰ ਇਹ ਹੈ ਕਿ ਮੇਕ ਸ਼ੋਰ ਕਿ ਰਾਤ ਵਾਲੇ ਹੋਣ, ਕਿ ਜਿਹੜੇ ਫ੍ਰਿਜ 'ਚ ਪਏ ਹੋਣ ਠੰਡੇ। ਇਹਦੇ ਨਾਲ ਫਿਰ ਥੋੜ੍ਹੇ ਜਿਹੇ ਖੜੇ ਬਣਦੇ ਨੇ। ਖੜੇ ਹੁਣ ਅਸੀਂ ਪਹਿਲਾਂ ਸ਼ੁਰੂ ਕਰਦੇ ਹਾਂ। ਆਪਾਂ ਐਗ ਨੂੰ ਅਸੀਂ ਫਰਾਈ ਕਰਨ ਲੱਗੇ। Right. Okay. ਇਹਦੇ ਵਾਸਤੇ ਸਾਨੂੰ ਚਾਹੀਦਾ ਆ ਬਟਰ। ਹੁਣ ਅਸੀਂ ਔਨ ਕਰੀਏ। And just to you know have a clear picture on this, ਇਹ ਕਿੰਨੇ ਬੰਦਿਆਂ ਦਾ ਪੋਰਸ਼ਨ ਬਣਨ ਲੱਗਾ? ਇਹ ਇੱਕ ਜਾਣੇ ਵਾਸਤੇ ਆ। Okay. And ਇਹਦਾ ਜਿਹੜਾ flame ਆ, this thing it has to be high flame. ਹਾਈ ਫਲੇਮ ਨਹੀਂ, ਥੋੜਾ ਜਿਹਾ ਮੀਡੀਅਮ ਹੀ ਚਾਹੀਦਾ। Okay. ਤੇ ਫਿਰ ਹੁਣ ਅਸੀਂ ਇੱਥੇ Ande. You got 2 andes, right? ਅੰਡੇ ਆ, Okay. ਇਹਨੂੰ ਅਸੀਂ ਫਰਾਈ ਕਰਨ ਲੱਗੇ ਆ। ਫਰਾਈ ਕਰਕੇ ਇਹ ਜਿਹੜੇ ਆਂਡਾ ਤੁਸੀਂ ਇਹਦਾ ਪਾਇਆ, ਇਹਦੇ 'ਚ ਕੁਝ ਪਾਇਆ ਸੀਗਾ ਲਾਈਕ ਲੂਣ ਮਿਰਚ ਜਾਂ ਕੋਈ? ਤੁਸੀਂ ਪਾਉਣਾ, ਤੁਸੀਂ ਨਮਕ ਤੇ ਕਾਲੀ ਮਿਰਚ ਪਾ ਸਕਦੇ ਆ। Okay. ਵੀ ਅਸੀਂ ਚੌਲਾਂ 'ਚ ਪਾ ਰਹੇ ਹਾਂ, ਸੋ ਬੈਟਰ ਜ਼ਿਆਦਾ ਨਾ ਹੋ ਜੇ। ਮੈਂ ਨਹੀਂ ਪਾਇਆ ਕੁਝ ਵੀ। Okay. ਤੇ ਇਹਨੂੰ ਹੁਣ ਅਸੀਂ ਆਫ ਕਰਕੇ That was quick. ਅਸੀਂ ਇਹਨੂੰ ਆਪਾਂ I think with the butter, it Yeah. smells even better, ਹਾਂਜੀ। like nice, right? ਓਕੇ, ਇਹ ਹੁਣ ਹੋ ਗਿਆ। Yeah, true. ਹੁਣ ਅਸੀਂ ਇਸੇ ਪੋਟ ਦੇ ਵਿੱਚ ਅਸੀਂ ਪਾਵਾਂਗੇ ਥੋੜਾ ਜਿਹਾ ਤੇਲ। ਪਹਿਲਾਂ ਅਬਾਊਟ 1 ਟੀਸਪੂਨ ਤੇਲ। Any ਤੇਲ ਜਾਂ? ਐਨੀ ਤੇਲ ਯੂ ਕੈਨ ਯੂਜ਼। Okay. ਐਂਡ ਇੱਕ ਥੋੜਾ ਜਿਹਾ ਬਟਰ ਯੂਜ਼ ਕਰਾਂਗੇ। Okay, I think we need to lower down the heat. Okay. ਤੁਹਾਨੂੰ ਅਸੀਂ ਪਾਣ ਲੱਗੇ ਆ ਇਹਦਾ Paste. ਪੇਸਟ, Oh, ਸਾਰਾ ਹੀ paste. ਸਾਰਾ ਪੇਸਟ ਜਿੰਨਾ ਅਸੀਂ ਬਣਾਇਆ ਸੀ। And ਇਹਨੂੰ ਕਿੰਨੇ ਚਿਰ ਲਈ ਕੁੱਕ ਕਰਨਾ ਪੇਸਟ ਨੂੰ? ਇਹਨੂੰ ਜਿੰਨਾ ਚਿਰ ਆਪਣਾ ਥੋੜਾ ਪੇਸਟ ਸਮੈਲ ਸੋਹਣੀ ਨਹੀਂ ਆਉਂਦੀ ਹੈਗੀ। ਮੈਂ ਨੈਕਸਟ ਸਮੈਲ Like right. So ਇਹਦੇ ਵਿੱਚ ਜਦੋਂ ਤੁਸੀਂ ਆਪ ਐਸੀ ਗ੍ਰੇਟਡ ਕੋਕੋਨਟ ਪਾਇਆ ਸੀਗਾ, ਇਹਦੀ ਖੁਸ਼ਬੂ ਆਏਗੀ ਇਹਦੇ ਅੰਦਰੋਂ ਕਿ ਗੰਡਿਆਂ ਦੀ ਜ਼ਿਆਦਾ ਆਊਗੀ? ਗੰਡਿਆਂ ਦੀ ਤੇ ਪਿਆਜ਼ ਦੀ ਜਿਹੜੀ ਖੁਸ਼ਬੂ ਹੈ ਨਾ, ਗੰਡੇ ਐਂਡ ਪਿਆਜ਼, ਨਿਕਲਣੀ ਚਾਹੀਦੀ ਹੈ। ਸੌਰੀ, ਗੰਡੇ ਐਂਡ ਗੰਡੇ। ਗੰਡੇ
fine, I got it. We got ਲਸਣ it. ਔਰ ਅਦਰਕ Okay. ਇਹਨਾਂ ਦੀ ਪਿਆਜ਼ ਦੀ ਸਮੈਲ ਜੀ ਹੈ ਨਾ ਥੋੜੀ ਜੀ ਨਿਕਲ ਜਾਏਗੀ ਫਿਰ ਠੀਕ ਹੈ ਕਿਉਂਕਿ ਨਾਰਮਲੀ ਕਿੰਨਾ ਚਿਰ ਲੱਗਦਾ ਇਹਨੂੰ ਮੈਂ ਦੇਖਣਾ ਤੁਸੀਂ ਹਾਈ ਲਾਈਕ High ਮੀਡੀਅਮ ਤੇ, ਫਲੇਮ ਤੇ ਹਾਂ, ਹਾਈ ਫਲੇਮ ਤੇ high ਬਣਾ ਰਹੇ flame ਤੇ ਕਰਨੀ ਹੈ ਥੋੜਾ ਓਕੇ ਜਿਹਾ 5 ਮਿੰਟ ਲੱਗਣੇ ਬਸ 5 ਮਿੰਟ 5 ਮਿੰਟ ਲੱਗਣੇ ਆ ਥੋੜਾ ਜਿਹਾ ਹੋ ਜਾਏਗਾ ਫਿਰ ਆਪਾਂ ਜੀ ਥੋੜੀ ingredients okay which is ਨਮਕ ਖੰਡ right ਸੋਇਆ ਸੌਸ so we ਬਾਅਦ got ਪਾਵਾਂਗੇ okay so we got namak khand no this is actually black pepper or kali mirch and a hega wa ਨਮਕ ਖੰਡ ਲੂਣ loon okay noon salt okay and then here we have the soya sauce okay ਓਕੇ ਇਹ ਹੁਣ ਹੋ ਗਿਆ ਥੋੜਾ ਜਿਹਾ ਡਨ ਹੁਣ ਇਹਦੇ ਚ ਆਪਾਂ ਇਹਦੇ ਚ ਪਾਵਾਂਗੇ ਹੁਣ ਨਮਕ namak I ਥੋੜਾ think ਜਿਹਾ this is namak okay we're going to put the soya sauce right I don't know is it right yeah ਥੋੜਾ ਜਿਹਾ and ਥੋੜੀ ਜਿਹੀ ਇੱਕ ਕਾਲੀ ਮਿਰਚ okay okay this one goes I'm a little OCD actually so this one goes back to where it belonged to ਹੁਣ ਅਸੀਂ ਜੇ ਪਾਵਾਂਗੇ ਇਹਦੇ ਵਿੱਚ ਮਿਕਸ ਵੈਜੀਟੇਬਲਸ ਆ okay ਓਕੇ ਆਲ ਦਿਸ ਮਿਕਸ ਫਿਰ ਆਪਾਂ ਇਹਨਾਂ ਨੂੰ ਹਲਕੇ ਜਿਹੇ ਫਰਾਈ ਕਰਾਂਗੇ and the ਹਾਂਜੀ sugar ਕਦੋਂ ਪਾਉਣੀ ਹੈ ਖੰਡ ਸੈਟ ਹੋ ਥੋੜਾ ਜਿਹਾ ਬਿਕਾਜ਼ ਇਹ ਥੋੜਾ ਜਿਹਾ ਬੈਲੈਂਸ ਹੋ ਜਾਏਗਾ ਜਦੋਂ ਅਸੀਂ ਚੌਲ ਪਾਉਣੇ ਆ ਕੀ ਆ ਉਹ ਸੋਇਆ ਸੌਸ ਪਾਉਣਾ ਆ ਤੇ ਤਾਂ ਥੋੜੀ ਜਿਹੀ ਖੰਡ ਪਾ ਲਾਂਗੇ ਤੇ ਬੈਲੈਂਸ ਕਰ ਤੇ ਕਾਲੇ ਚੌਲ ਪਾ ਦਈਏ okay ਸਾਰੇ ਪਾ ਦਈਏ ਹਾਂਜੀ ਸਾਰੇ ਪਾ ਦਿਓ okay well this is a good portion for 1.5 person ਹਾਂ ਪਰ ਮੈਂ ਇਕੱਲਾ ਖਾ ਸਕਦਾ ਐਕਚੁਅਲੀ ਤੁਸੀਂ ਮੇਰੇ ਹਿਸਾਬ ਨਾਲ ਬਣਾ ਰਹੇ ਹੋ ਹਾਂਜੀ ਤੇ ਇਹਦੇ ਵਿੱਚ ਆਪਾਂ ਸੁੱਟੋ ਸੋਇਆ ਸੌਸ okay ਪਾ ਦੇ ਸਾਰਾ ਪਾ ਦਾਂ? ਹਾਂਜੀ ਸਾਰੇ ਪਾ ਦਿਓ ਕਿੰਨਾ ਵਾ ਇਹ ਇਹ ਹੈਗਾ 1 tablespoon 1 tablespoon दाने दाने पे लिखा है खाने वाले का नाम ਖੰਡ ਪਾ ਦਿਓ Khand. Okay. Why don't you just use the soy no, just do it with your hand. okay done Okay. Everything goes back in. ਹੁਣ ਇਹਦੇ ਚ ਅਸੀਂ ਤੁਸੀਂ ਅੰਡਾ ਪਾ ਸਕਦੇ Okay. ਤੁਸੀਂ ਇਹਦੇ ਚ ਹਾਂਜੀ ਹਾਂਜੀ ਹੁਣ ਤੁਸੀਂ ਇਹਨਾਂ ਨੂੰ ਮਿਕਸ ਕਰ ਦਿਓ This looks nice. ਮੈਂ ਕਈ ਲੋਕੀ ਦੇਖੇ ਆ ਜਿੱਦਾਂ ਆਪਾਂ ਜਦ ਨਾਰਮਲ ਆਪਾਂ ਫਰਾਈਡ ਰਾਈਸ ਬਣਾਉਂਦੇ ਆ ਹਾਂਜੀ ਸਪੈਸ਼ਲੀ ਇਨ ਹਾਂਗਕਾਂਗ ਉਹ ਆਂਡੇ ਨੂੰ ਨਾਲ ਹੀ ਆ ਵੀ ਪਾ ਸਕਦੇ ਆ ਪਰ ਥੋੜੇ ਜਿਹੇ ਸੌਗੀ ਜਿਹਾ ਹੋ ਜਾਂਦੀ ਹੈ oh okay ਰਾਈਸ Right, right. it looks nice and it doesn't turn soggy like is it because ਮੈਂ ਨਾਰਮਲੀ ਦੇਖਿਆ ਰੈਸਟੋਰੈਂਟ ਅੰਦਰ ਉਹਨਾਂ ਕੋਲ ਵੱਡੇ ਵੱਡੇ ਯੂ نو ਇਕਵਿਪਮੈਂਟਸ ਹੁੰਦੇ ਆ ਜਾਂ ਯੂਟੈਂਸਿਲਸ ਜਿਹਦੇ ਵਿੱਚ ਉਹ ਬਣਾਉਂਦੇ ਆ is it because of that ਕਿ ਉਹਦੇ ਅੰਦਰ ਫਿਰ ਜ਼ਿਆਦਾ ਜਲਦੀ ਜੁੜਦੇ ਨਹੀਂ ਉਹ ਜਲਦੀ ਜਲਦੀ ਉਹਨਾਂ ਨੂੰ ਫਰਾਈ ਕਰਦੇ ਰਹਿੰਦੇ ਆ is that probably the reason ਫਰਾਈ ਕਰਦੇ ਰਹਿੰਦੇ ਨਾ oh okay ਹੁਣ ਸਾਡੇ ਚਾਹ ਬਣ ਗਏ ਨੇ ਫਰਾਈਡ ਰਾਈਸ ਬਣ ਗਏ ਆ ਹੁਣ ਅਸੀਂ ਇਹਨਾਂ ਨੂੰ ਪਲੇਟਿੰਗ ਕਰਦੇ ਆ okay ਸਾਰਾ ਹੀ ਪਾ ਦਿਓ ਸਾਰੇ ਖਾ ਲਓ ਉਹਦੇ ਨਾਲ ਆਪਾਂ ਥੋੜਾ ਜਿਹਾ ਨਾ ਸੈਲਡ ਬਣਾਇਆ ਹੈਗਾ with the cucumber pineapple and with a dish of spicy chili I think you kept it over there right I'll just go and get it okay so ਇਹ 'ਚ ਕੀ ਪਾਇਆ ਤੁਸੀਂ ਇਹ 'ਚ ਮੈਂ ਪਾਇਆ ਹੈਗਾ ਪਾਈਨਐਪਲ ਪਾਈਨਐਪਲ ਖੀਰਾ ਖੀਰੇ ਟਮਾਟਰ ਟਮਾਟਰ ਐਂਡ ਥੋੜਾ ਜਿਹਾ ਲਾਲ ਮਿਰਚ ਛੋਟੀ ਜਿਹੜੀ ਹੁੰਦੀ ਹੈ Okay. ਬਰਡਸ ਆਈ ਰੈੱਡ ਵਾਲੀ ਇਹ ਥੋੜੀ ਜਿਹੀ ਪਾ ਕੇ ਐਂਡ ਥੋੜਾ ਜਿਹਾ ਵਿਨੀਗਰ ਪਾਇਆ ਹੈਗਾ tomatoes and pineapple and then you put side here with it done oh it's it's like wow it's like chatpata yeah
So you put the vinegar inside, right? Yeah. Vinegar. Ready for eating. Thank you so much. So guys, once again, very quick and easy recipe. Malaysian fried rice. And salad. Well, this looks great. And once again, thank you so much, Mom. And see you guys next time.